ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨ ਪੁੰਸਕ ਸਰਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਟੂਟਦਾ ਤੇ ਤੂੰ ਐ ਬੰਦਾ ਪੁਰਫਰ, ਔਰ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ। ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਚਿੱਠੀ ਆਪਣੀ ਦਾ ਸਿਲਸਿਲਾ, ਦੇਖ ਮੇਰੇ ਦਿਲ ਦੀ ਰੰਗਤ ਦਾਨ ਜਾ ਰਹੀ ਬਦਦਿਲਾ। ਓ ਵਾਹਿਗੁਰੂ ਦੇ ਨਾਮ ਦਾ ਲਿਖਦਾ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲਗਦੀ ਸਿੱਤ ਮਗੜ ਕੰਬਖਤ ਦੀ। ਤੇਰੀ ਤਸਵੀਰ ਦੇਣ ਮੜ ਕੇ ਕੈਦ ਖਾਨੇ ਮਾਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡਾਤ ਦੇ। ਇਹ ਤੇਰੀ ਕੜਵੀ ਕਮਿੰਨੀ ਬਦਲਿਆ ਦੀ ਪਾਵਣਾ, ਹੁਣ ਇਹ ਚਾਹੁੰਦੀ ਜੋਰ ਗੁਰੂ ਗੋਬਿੰਦ ਦਾ ਅਜਮਾਵਣਾ। ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗੇ ਐਸੀ ਬਾਲੜੀ, ਜਿਸਨ ਤੇਰੀ ਸਲਤਨਤ ਦੇ ਬਾਦਸ਼ਾਹੀ ਜਾਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ, ਕੀ ਹੋਇਆ ਜੇ ਲਿੱਦ ਤੂੰ ਫਿਰਦਾ ਕੁੰਡਾਈ ਲਿੱਦੜਾ। ਜੋ ਖੁਦਾ ਦੇ ਨਾਮ ਤੇ ਤੁਕੀਆਂ ਤੁਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਵਾਜਾ ਨੂੰ ਕਲੰਕਤ ਕਰ ਗਈਆਂ। ਆ ਸੁਣਾਵਾ ਕਿਸ ਤਰ੍ਹਾਂ ਕਰ ਦੋ ਨਿਯੋ ਦੇ ਗੁਫਤਗੂ, ਆ ਵਖਾਵਾ ਕਿਸ ਤਰ੍ਹਾਂ ਲੜ ਦੇਣ ਜੰਗਾ ਜੰਗ ਜੂ, ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ। ਹੋ ਕੇ ਅੰਮੋ ਸਾਹਮਣੇ ਤੇ ਗਾਇਆਂ ਉਠਾਈਆਂ ਜਾਂਦੀਆਂ, ਜੇ ਨ ਫੌਜਾਂ ਨੂੰ ਲੜਾਉਣਾ ਚਾਹੁਣ ਯੋਧੇ ਸ਼ੱਕਰੇ, ਜੇ ਨ ਫੌਜਾਂ ਨੂੰ ਲੜਾਉਣਾ ਚਾਹੁਣ ਯੋਧੇ ਸ਼ੱਕਰੇ। ਦੋਹਾਂ ਧਿਰਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ, ਤੂੰ ਹੀ ਐਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂ ਬਹੂ। ਓ ਖੁਦਾ ਦੇ ਮਰਜਮਾ ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਹੀ ਅੱਗੇ ਅੰਦਰ ਸੜ ਰਿਹਾ ਨਮਰੂਦ ਹੈ। ਆਪਣਾ ਵਾ ਰੱਬ ਦੀ ਤਹਿਰੀਰ ਅਨਪੜਿਆ ਲਵਾਂ, ਆਵ ਖਾਵਾ ਰੱਬ ਦੀ ਰਹਿਮਤ ਦਾ ਜਲਵਾ ਜਾਲਵਾ। ਸੁਣਿਆ ਬੋਲੇ ਬਾਦਸ਼ਾਹ ਏ ਵਖਤ ਦੀ ਆਵਾਜ਼ ਹੈ, ਸੁਣਿਆ ਬੋਲੇ ਬਾਦਸ਼ਾਹ ਏ ਵਖਤ ਦੀ ਆਵਾਜ਼ ਹੈ। ਖਾਲਸੇ ਦੀ ਇਸ ਤਵਾਹੀ ਵਿੱਚ ਵੀ ਕੋਈ ਰਾਜ ਹੈ, ਇਹ ਤਵਾਹੀ ਹੈ ਉਹੀ ਉਜੜੇ ਵਸਾਵਣ ਵਾਸਤੇ, ਇਹ ਤਵਾਹੀ ਹੈ ਉਹੀ ਰੋਂਦੇ ਹਸਾਵਣ ਵਾਸਤੇ। ਜੋ ਹੈ ਕੀਤਾ ਤੇਰੀਆਂ ਫੌਜਾਂ ਗੜੀ ਚਮਕੌਰ ਵਿੱਚ,
ਵਜਦੀ ਨਾ ਉਸ ਤੋਂ ਵੱਡੀ ਹੈ ਕੋਈ ਇਸ ਦੌਰ ਵਿੱਚ ਹੁੰਡਿਆਂ ਜਾਂ ਤੀਰ ਮੇਰੇ ਖਾਨ ਨਾ ਹਰ ਖਾਨ ਨੂੰ ਸਭ ਤੇਰੇ ਜਰਨੈਲ ਫਿਰ ਦੇਸੀ ਲਗਾਉਂਦੇ ਜਾਨ ਨੂੰ ਕੱਟ ਗਏ ਤੇਰੇ ਹਜ਼ਾਰ ਸੀ ਸਿਪਾਹੀ ਕੱਟ ਗਏ ਡਟ ਗਏ ਮੇਰੇ ਲੜਕੇ ਸਿੰਘ ਚਾਲੀ ਡਟ ਗਏ ਉਹ ਤੇਰਾ ਖਵਾਜਾ ਹੈ ਜੋ ਮਰਦੂਦ ਪੱਟਾ ਸੂਰਮਾ ਜੇ ਨਾ ਲੁਕਦਾ ਉਸਦਾ ਮੈਂ ਕੱਟ ਦਿੰਦਾ ਚੂਰਮਾ ਉਸ ਕੜੀ ਖੂਦਾਰ ਕੀਤੀ ਆਪ ਮੇਰੀ ਰਗੜੀ ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ ਮੈਂ ਹਜ਼ਾਰਾਂ ਕੇਰਿਆਂ ਨੂੰ ਤੋੜ ਕੇ ਹਾਂ ਆ ਗਿਆ ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ ਝੂਠੀਆਂ ਕਸਮਾਂ ਦਾ ਸਾਹਾ ਤੂੰ ਹੀ ਜ਼ਿੰਮੇਵਾਰ ਹੈ ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ ਮੱਕਾਰ ਹੈ ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋੜ ਹੈ ਤੂੰ ਖੜਾ ਦਰਿਆ ਕਿਨਾਰੇ ਖੋਖਲਾ ਇੱਕ ਬੋੜ ਹੈ ਉਸ ਨੂੰ ਕੀ ਆਂਜੇ ਆਉਣੀ ਰੱਬ ਜਿਸ ਦਾ ਯਾਰ ਹੈ ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ ਖਾਲਸਾ ਮੇਰਾ ਤਹਿਸ਼ਰਾਂ ਦੀ ਕਮਰ ਥੱਕਦਾ ਨਹੀਂ ਮੈਂ ਖਤਮ ਕਰਦਾ ਹਾਂ ਚਿੱਠੀ ਖੋਲਿਆ ਜਿਸ ਪਾਜ ਹੈ ਬਸ ਪਰਾਉਣਾ ਚੰਦ ਦਿਨਾਂ ਦਾ ਐਜ ਤੇਰਾ ਰਾਜ ਹੈ ਤੂੰ ਹਵਾ ਵੀ ਨਹੀਂ ਛੂ ਸਕਦਾ ਗੋਬਿੰਦ ਦੀ ਬਸ ਫੂਕ ਨਿਕਲੀ ਹੀ ਸਮਝੋ ਬਾਦਸ਼ਾਹੀ ਹਿੰਦ ਦੀ ਜੇ ਹੈ ਚਾਦਰ ਪੈੜੀਏ ਤੈਨੂੰ ਮਰਨ ਦੀ ਲਾਲਸਾ ਜੇ ਹੈ ਚਾਦਰ ਪੈੜੀਏ ਤੈਨੂੰ ਮਰਨ ਦੀ ਲਾਲਸਾ ਮੈਂ ਤੇਰੇ ਪਿੱਛੇ ਲੱਗਣਾ ਸ਼ੇਰ ਬੱਬਰ ਖਾਲਸਾ ਸੱਚ ਦਾ ਚਿੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ ਰਾਉਲੀ ਕਾ ਗਾਨਵਾ ਇੱਕ ਤੀਰੇ ਆਪਣਾ ਛੱਡ ਕੇ ਇੱਕ ਤੀਰੇ ਆਪਣਾ ਛੱਡ ਕੇ ਇੱਕ ਤੀਰੇ ਆਪਣਾ ਛੱਡ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ਼੍ਰੀ ਅਕਾਲ ਖੁਸ਼ੀਆਂ ਦੇ ਜਿਕਰੇ ਜਾਵੇ ਨਿਹਾਲ ਜਾਵੇ ਦੇਗ ਤੇਗ ਦੇ ਧਣੀ ਬਚਨ ਦੇ ਬੜੀ ਕਰਮ ਦੇ ਲਿਖਾਰੀ ਜ਼ੁਲਮ ਦੇ ਸ਼ਿਕਾਰੀ ਅੰਮ੍ਰਿਤ ਦੇ ਦਾਤੇ ਪਹੰਦੇ ਵਿਦਾਤੇ ਨੀਲੇ ਦਿਸ਼ਾ ਅਸਵਾਰ ਖਾਲਸਾ ਫੌਜ ਸਰਦਾਰ ਮਰਦ ਏ ਖੁਦਾ ਸਾਹਿਬ ਕਮਾਲ ਪਿੱਟੀਆਂ ਵਾਜਾਂ ਵਾਲੇ ਸਰਵਸਦਾਨੀ ਅਕਾਲੀ ਪਿਤਾ ਧੰਨ ਧੰਨ ਸਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਪਾਵੇ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲੇ ਸੋ ਨਿਹਾਲ ਕੁਟਾਨ ਕੁਟਾਨ ਧੰਨਵਾਦ
ਇਹਨਾਂ ਦੇ ਮਾਤਾ ਪਿਤਾ ਦਾ ਗੁਰੂਖ ਪਿਆਰਿਓ ਕਿ ਜਫਰਨਾਮਾ ਸਾਹਿਬ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਸਤ ਲਿਖਤ ਹੈ, ਇਹਨਾਂ ਨੇ ਪੂਰਾ ਹੀ ਜੋ ਕਵਿਤਾ ਦੇ ਰੂਪ ਵਿੱਚ ਬੋਲਿਆ ਹੈ, ਪੂਰਾ ਕੰਠ ਬੋਲਿਆ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਗੁਰਮੁਖਾਂ ਦਾ ਅਤੇ ਇਹਨਾਂ ਗੁਰਮੁਖਾਂ ਦੇ ਮਾਤਾ ਪਿਤਾ ਦਾ। ਸਤਿਗੁਰ ਚੜ੍ਹਦੀ ਕਲਾ ਬਖਸ਼ੇ।